ਇਹ ਤਸਵੀਰਾਂ ਅਮਰੀਕਾ ਕੈਨੇਡਾ ਦੀ ਨਹੀਂ ਸਗੋਂ ਗੁਰਦਾਸਪੁਰ ਤੋਂ ਆਈਆਂ ਨੇ। ਤਸਵੀਰਾਂ 'ਚ ਨਜ਼ਰ ਆਉਣ ਵਾਲੀ ਕੁੜੀ ਦਾ ਨਾਂ ਕੈਟਲੀਨ, ਜੋ ਸਰਬੀਆ ਦੀ ਰਹਿਣ ਵਾਲੀ ਹੈ। ਇਹ ਜੋੜਾ ਅੱਜ ਕੱਲ੍ਹ ਗੁਰਦਾਸਪੁਰ 'ਚ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕੈਟਲੀਨ ਉਰਫ ਨਤਾਸ਼ਾ ਕਿਵੇਂ ਗੁਰਦਾਸਪੁਰ ਪਹੁੰਚੀ ਅਤੇ ਕਿਵੇਂ ਮਲਕੀਤ ਸਿੰਘ ਦੀ ਜ਼ਿੰਦਗੀ ਬਦਲੀ, ਇਹ ਬੜੀ ਹੀ ਰੋਚਕ ਕਹਾਣੀ ਹੈ। ਅਸਲ 'ਚ ਮਲਕੀਤ ਸਿੰਘ ਅਤੇ ਨਤਾਸ਼ਾ ਦੀ ਮੁਲਾਕਾਤ ਸੋਸ਼ਲ ਮੀਡੀਆ 'ਤੇ 1 ਜਨਵਰੀ 2019 ਨੂੰ ਹੋਈ ਅਤੇ 23 ਤੱਕ ਨਤਾਸ਼ਾ ਇੰਡੀਆ ਮਲਕੀਤ ਕੋਲ ਆ ਗਈ। ਮਲਕੀਤ, ਜੋ ਨਸ਼ੇ ਦਾ ਆਦੀ ਸੀ, ਨੇ ਨਤਾਸ਼ਾ ਨੂੰ ਸਾਰੀ ਗੱਲ ਪਹਿਲਾਂ ਤੋਂ ਹੀ ਦੱਸ ਦਿੱਤੀ ਸੀ ਕਿ ਉਹ ਨਸ਼ੇ ਦਾ ਸੇਵਨ ਕਰਦਾ ਹੈ। ਇਸੇ ਗੱਲ ਤੋਂ ਪ੍ਰਭਾਵਿਤ ਹੋ ਕੇ ਨਤਾਸ਼ਾ ਨੇ ਇੰਡੀਆ ਮਲਕੀਤ ਸਿੰਘ ਦਾ ਨਸ਼ਾ ਛੁਡਾਉਣ ਬਾਰੇ ਤੈਅ ਕਰ ਲਿਆ ਅਤੇ ਇੰਡੀਆ ਆ ਕੇ ਉਸਨੂੰ ਮਲਕੀਤ ਸਿੰਘ ਇੰਨਾ ਪਸੰਦ ਆਇਆ ਕਿ ਉਸਨੇ ਉਸ ਨਾਲ ਵਿਆਹ ਕਰਵਾ ਲਿਆ, ਜਿਸ ਤੋਂ ਬਾਅਦ ਨਤਾਸ਼ਾ ਉਸਨੂੰ ਆਪਣੇ ਨਾਲ ਸਰਬੀਆ ਵੀ ਇਲਾਜ ਲਈ ਲੈ ਕੇ ਗਈ, ਪਰ ਕੋਈ ਫਰਕ ਨਾ ਪਿਆ। ਜਿਸ ਤੋਂ ਬਾਅਦ ਹੁਣ ਨਤਾਸ਼ਾ ਆਪਣੇ ਪਤੀ ਮਲਕੀਤ ਸਿੰਘ ਦਾ ਇਲਾਜ ਗੁਰਦਾਸਪੁਰ ਦੇ ਰੈੱਡ ਕ੍ਰਾਸ ਸੁਸਾਇਟੀ ਤੋਂ ਕਰਵਾ ਰਹੀ ਹੈ। ਔਰ ਜਲਦੀ ਫਿਰ ਇਹ ਮੈਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਂ ਇੱਥੇ ਕੀਤਾ, ਇੰਡੀਆ ਆਈ, ਮੈਂ ਉਹਨੂੰ ਸੱਚ ਦੱਸਿਆ ਕਿ ਮੈਨੂੰ ਇੱਦਾਂ ਐਡਿਕਸ਼ਨ ਹੈ, ਮਤਲਬ ਕਿ ਨਸ਼ੇ ਦੀ ਲੱਤ ਲੱਗ ਚੁੱਕੀ ਹੈ। ਔਰ ਇਹਨੇ ਸੋਚਿਆ ਕਿ ਮੈਂ ਉਹਨੂੰ ਪੁੱਛਿਆ ਕਿ ਤੁਹਾਨੂੰ ਮੈਂ ਪਸੰਦ ਹਾਂ, ਕਹਿੰਦੀ ਜੇ ਮੈਂ ਹੋਰ ਕਿਤੇ ਕਿਸੇ ਨੂੰ ਲੱਭੂੰਗੀ ਉਹ ਬਾਅਦ ਵਿੱਚ ਐਡਿਕਸ਼ਨ ਹੋ ਜੂਗਾ, ਲੱਗ ਜੂਗੀ ਫਿਰ ਵੀ, ਤਾਂ ਮੈਂ ਵੇਖਣਾ ਹੀ ਉਹਨੂੰ, ਤਾਂ ਉਹਦਾ ਕਰਕੇ ਮੈਂ ਕਿਉਂ ਨਾ ਆਪਾਂ ਤੇਰਾ ਇਲਾਜ ਕਰਾਈਏ। ਫਿਰ ਜਲਦੀ ਇੰਡੀਆ ਆਈ ਅਤੇ ਫਿਰ ਆਪਾਂ ਕੁਛ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਗਏ ਸੀ ਟ੍ਰੀਟਮੈਂਟ ਕਰਵਾਉਣ ਲਈ, ਨਹੀਂ ਸੈੱਟ ਬੈਠਾ। ਫਿਰ ਸਾਨੂੰ ਰੈੱਡ ਕ੍ਰੋਸ ਸੁਸਾਇਟੀ ਦਾ ਪਤਾ ਲੱਗਾ ਅਤੇ ਅਸੀਂ ਸੋਚਿਆ ਕਿ ਇੱਥੇ ਆਪਣਾ ਇਲਾਜ ਕਰਵਾਈਏ। ਔਰ ਇੱਥੇ ਆ ਕੇ ਅਸੀਂ ਬਹੁਤ ਬੈਟਰ ਫੀਲ ਕਰ ਰਹੇ ਹਾਂ, ਬਹੁਤ ਵਧੀਆ। ਮੈਂ ਨਸ਼ਾ ਬਿਲਕੁਲ ਛੱਡ ਚੁੱਕਿਆ, ਦਾਰੂ ਤੱਕ ਬਿਲਕੁਲ ਵੀ, ਔਰ ਬਹੁਤ ਵਧੀਆ ਫੀਲ ਹੁੰਦਾ ਮੈਨੂੰ ਜਦੋਂ ਮੈਂ ਮਤਲਬ ਆਪਣੇ ਬਾਰੇ ਹੁਣ ਸੋਚਦਾ। ਹੁਣ ਅੱਗੇ ਅਸੀਂ ਆਪਾਂ ਨੈਕਸਟ ਵੀ ਆਰ ਲੁਕਿੰਗ ਆਵਰ ਬਿਜ਼ਨਸ, ਅੱਗੇ ਅਸੀਂ ਆਪਣਾ ਹੁਣ ਬਿਜ਼ਨਸ ਦੇਖ ਰਹੇ ਹਾਂ ਕਿਉਂਕਿ ਇਹਦਾ ਵੀ ਚੰਗਾ ਬਿਜ਼ਨਸ ਹੈ ਆਪਣੇ ਦੇਸ਼ ਦੇ ਵਿੱਚ। ਅਤੇ ਪਰਮਾਤਮਾ ਦੀ ਕਿਰਪਾ ਮੇਰੇ ਕੋਲ ਵੀ ਠੀਕ ਹੀ ਆ ਸਭ ਕੁਛ, ਅਤੇ ਉਹਨਾਂ ਹੀ ਅੱਗੇ ਵੇਖ ਰਹੇ ਹਾਂ। ਉਧਰ ਵਿਦੇਸ਼ੀ ਨਾਗਰਿਕ ਨਤਾਸ਼ਾ ਦਾ ਕਹਿਣਾ ਹੈ ਕਿ ਹੁਣ ਉਹ ਮਲਕੀਤ ਸਿੰਘ ਨੂੰ ਆਪਣੀ ਜ਼ਿੰਦਗੀ 'ਚ ਲਿਆ ਚੁੱਕੀ ਹੈ ਤਾਂ ਉਸਦਾ ਸਾਥ ਨਹੀਂ ਛੱਡੇਗੀ ਅਤੇ ਆਉਣ ਵਾਲੇ ਸਮੇਂ 'ਚ ਦੋਵੇਂ ਆਪਣਾ ਕੋਈ ਕੰਮ ਸ਼ੁਰੂ ਕਰਨਗੇ। The center here, the Red Cross De-Addiction Drug Center, is a wonderful place. Here we've been treated like family almost. They have sport facilities, open kitchen, like anything you would have inside your own family's home, they have here. The only thing that's different is that you're going through treatment at the same time. They're giving you medication that's appropriate for you. And since we've been here, I've seen my husband completely blossom. Like before, he was a wreck. He was completely intoxicated. He was nervous all the time. Since we came here, he is like his personality changed. So we sincerely, I can say we have been blessed to come to this specific this addiction center. 100% is going to be business because my husband has a business mind and he is going to do the student visa. Any person who wants to go abroad from India, they should definitely look up my husband because he will help you get a student visa, easy process. Other than that, he is searching to get an import and export license and then move further with that. He wants to do business worldwide because we have an open mind and we are open to any type of business, free business, any place. ਇੰਨਾ ਹੀ ਨਹੀਂ, ਰੈੱਡ ਕ੍ਰਾਸ ਸੁਸਾਇਟੀ ਵਾਲੇ ਵੀ ਮਲਕੀਤ ਸਿੰਘ ਦੇ ਨਸ਼ਾ ਛੱਡਣ ਪਿੱਛੇ ਨਤਾਸ਼ਾ ਨੂੰ ਹੀ ਕਾਰਨ ਮੰਨ ਰਹੇ ਨੇ। ਮਲਕੀਤ ਜਿਹੜਾ ਕਿ ਡਰੱਗ ਐਡਿਕਟ ਸੀਗਾ, ਇਹਨੂੰ ਲਾਈਨ 'ਤੇ ਲਿਆਉਣ ਵਾਸਤੇ ਜਾਣਬੁੱਝ ਕੇ ਜਾਣਦੇ ਹੋਏ ਵੀ ਨਤਾਸ਼ਾ ਕੈਟਲਨ ਨੂੰ ਇਹਦੇ ਨਾਲ ਸ਼ਾਦੀ ਕੀਤੀ ਅਤੇ ਇਹਨੂੰ ਡਰੱਗ ਫਰੀ ਕਰਨ ਵਾਸਤੇ ਕਾਫੀ ਐਫਰਟਸ ਕੀਤੇ। ਪਹਿਲਾਂ ਸਾਇਬੇਰੀਆ ਲੈ ਕੇ ਗਈ, ਸਾਇਬੇਰੀਆ ਤੋਂ ਠੀਕ ਨਹੀਂ ਹੋਇਆ ਅਤੇ ਇੱਥੇ ਲੈ ਕੇ ਆਈ। ਹੁਣ ਇਸ ਵੇਲੇ ਬਿਲਕੁਲ ਕੰਫਰਟੇਬਲ ਹੈ, ਮਲਕੀਤ ਵੀ ਕੰਫਰਟੇਬਲ ਹੈ ਅਤੇ ਨਤਾਸ਼ਾ ਜਿਹਦਾ ਨਾਂ ਕੈਟਲਿਨ ਹੈ
ਉਹ ਬਹੁਤ ਹੀ ਹੈਪੀ ਹੈ। ਉਹ ਕਹਿੰਦੀ ਮੈਨੂੰ ਤਾਂ ਇੱਦਾਂ ਦੀ ਫੈਸਿਲਿਟੀ ਸਾਡੇ ਫਾਰਨਗੜ੍ਹ 'ਚ ਨਹੀਂ ਹੈ ਜਿੱਦਾਂ ਦੀ ਫੈਸਿਲਿਟੀ ਤੁਸੀਂ ਰੈੱਡ ਕ੍ਰਾਸ ਨਸ਼ਾ ਛੁਡਾਓ ਕੇਂਦਰ 'ਚ ਦੇ ਰਹੇ ਹੋ। ਫਿਲਹਾਲ ਨਤਾਸ਼ਾ ਉਹਨਾਂ ਪਤਨੀਆਂ ਲਈ ਇੱਕ ਪ੍ਰੇਰਣਾ ਸਰੋਤ ਹੈ ਜੋ ਆਪਣੇ ਪਤੀ ਦੇ ਨਸ਼ਾ ਕਰਨ ਤੋਂ ਕਾਫ਼ੀ ਔਖੀਆਂ ਨੇ ਅਤੇ ਰੋਜ਼ਾਨਾ ਮਰ ਮਰ ਕੇ ਜ਼ਿੰਦਗੀ ਜਿਉ ਰਹੀਆਂ ਨੇ। ਲੋੜ ਹੈ ਕਿ ਉਹ ਵੀ ਨਤਾਸ਼ਾ ਮਲਕੀਤ ਦੀ ਕਹਾਣੀ ਤੋਂ ਸਬਕ ਲੈ ਕੇ ਪਿਆਰ ਨਾਲ ਆਪਣੇ ਪਤੀ ਦਾ ਨਸ਼ਾ ਛੁਡਾਉਣ 'ਚ ਮਦਦ ਕਰਨ, ਕਿਉਂਕਿ ਪਿਆਰ ਨਾਲ ਸਭ ਕੁਝ ਸੰਭਵ ਹੈ। ਬਿਊਰੋ ਰਿਪੋਰਟ, ਹਕੀਕਤ ਟੀਵੀ।